से कठ विच बैठे मेरे किसान भावो, बीपीओ, नौजवान बच्चों और स्टेज पे बैठे मेरे सारे साथी साहबान, सब तो पहला फतेह अर्ज करता, वाहेगुरु जी का खालसा, वाहेगुरु जी की फतेह। काफी दिन की मेरी गैर हाजिरी है तुहाडे विचों, क्योंकि जो इत्थे फैसला होया सी संयुक्त किसान मोर्चे की मीटिंग च, उहदे मुताबक ड्यूटी लगी सी वैस्ट बंगाल ते उड़ीसा च। उदों बाद सर भगत सिंह दे शहीदी दिन उत्ते खटकल कलां च शहीदी दिन मनाउणा सी, एक दो कॉन्फ्रेंसां सी, उन्हां दे खत्म हुंदे सार ही तुहाडे विच हाजर होए आ। तुहानूं चार महीने के उत्ते हो गए दिल्ली के बॉर्डर उत्ते धरने ते बैठे हैं। वड्डी गिणती विच किसानां ने लगातार इस धरने विच साथ दिता है। सरकार घबराई हुई है। मैं तुहाडे नाल एक गल सांझी करनी चाहांगा। पहला भी मैं जो अंदर हुंदा सी सरकार दे नाल गलबात हुंदी सी दसदा रहा, मेरे साथी तुहानू दसदे रहे ने। एक गल चंगी तरह समझ लेनी चाहीदी है भई मोर्चा तुसी जित चुके हो। असी जदों मोर्चा लग्गिया बड़ा सोच समझ के इहदी तैयारी कीती। मैं वो सारी कहानी कई बार तुहानू सुनाई है कि इस तरह 2017 विच नीति आयोग की मीटिंग हुई जिहदे विच मैं हाजिर सी। उस मीटिंग विच कहा गया खेती च खड़ोत आ गई, इह खड़ोत नूं तोड़न वास्ते पैसा चाहिदा है, इनवेस्टमेंट चाहिदी है, किसानां दे पल्ले कुछ नहीं। खेती च इनवेस्टमेंट वास्ते बेनती कीती जावे कारपोरेट घराणियां नूं इन्वेस्टमेंट कर, तुरंत कारपोरेट घराने वालों जवाब आ गया असि तैयार हाँ, पर साडियां कुछ शर्तां ने। शर्त ने उन्हां दा जो अंदर दा सी सब कुछ नंगा कर दिता। शर्त यह सी भई सानू 5-5, 7-7 हजार एकड़ जमीन दे कलस्टर बना के दे दिओ, जमीन का ठेका सरकार तय कर दे, 50 साल ठेके ते सानू जमीन दे दिओ, असी पैसे खजाने जमा करा देंगे ते सरकार किसान नू उहदी जमीन का ठेका दे दे। पर ठेके दे लई जमीन विच जमींदार मालिक कोई दखल नहीं दे सकेगा, साडे काम च कोई दखल नहीं देगा। यह नंगा चिट्ठा कारपोरेट घराणे ने सरकार नूं कहा। उदों मैं समझिया भी यह काम शुरू हो चलिया, यह कुछ रंग लियाएगा, इहदे लई लड़न लई तैयार हो जाना चाहिए। सबूत कट्ठे करने शुरू किए। थोड़ी देर बाद एक जिहड़ा कमीशन तुहाडियां जेलसां दे भावें दा CACP इहदी इक रिपोर्ट हाथ लग गई। वह कहते ने भाई सरकार का काम व्यापार करना नहीं होंदा, सरकार ने सरकारीयत करनी होंदी है, हुक्म चलाना होंदा है। इस करके सरकार जिहड़ा अनाज की खरीदो फरोख्त है इहदे विचों बाहर निकले। उहदे 6 महीने बाद नई रिपोर्ट आ गई, उहदे च उहने कहा क्योंकि मुख तौर पर देश के आगू भंडार च पंजाब ते हरियाणा दो सूबे ने जिहड़े सब तो वध हिस्सा पाउंदे ने, उन्होंने कहा कि पंजाब विच सानू 8.5% टैक्स देने पैंदे ने, हरियाणे च 6.5% देने पैंदे ने, बहुत वड्डी रकम है, फिर गोदामां च सांभ संभाल का खर्चा है, स्टाफ रखना पैंदा है, उन्हां दी तनखाह का खर्चा है, सरकार ਇਹ ਖਰੀਦੋ ਫਰੋਖਤ ਦੇ ਧੰਦੇ ਚੋਂ ਬਾਹਰ ਨਿਕਲ। ਰਿਪੋਰਟ ਆ ਗਈ, ਨਾਲ ਇਹ ਵੀ ਕਹਿ ਦਿੱਤਾ
यह काम कारपोरेट घराणियां नूं दित्ता जाए उन्हें तो कोई टैक्स ना हो मुद्द बच गया। मेरे को एक चिट्ठी मेरे हाथ लग गई प्रधानमंत्री दफ्तर की, वह चिट्ठी च लिखा सी मुख्यमंत्री नूं, बाकियों भी आई होनी है, साडे मुख्यमंत्री की चिट्ठी मेरे हाथ लग गई। उहदे विचों कहिंदे ने भी सानूं दसो जे असीं कणक झोना खरीदना बंद कर दईए बाजार च रेट घटेगा, जिहड़ा घाटा पै जाए असीं पूरा कर दईए किसान दा भाव अंतर स्कीम च, ते तुहाडी की राय है? पंजाब सरकार ने कहता भी इहदे च करप्शन होऊ, असीं इहदे नाल सहमत नहीं। ਇਹ ਤਾਂ ਮੈਨੂੰ ਹੋਇਆ ਕਿ ਹੁਣ ਤਿਆਰੀ ਹੋ ਗਈ, ਇਹ ਹੁਣ ਬਹੁਤ ਛੇਤੀ ਭੱਜਣਗੇ ਔਰ ਕੁਝ ਨਵਾਂ ਹੋਣ ਵਾਲਾ। ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਇੱਕ ਮੀਟਿੰਗ ਚੰਡੀਗੜ੍ਹ ਚ ਸੱਦ ਲਈ, ਇੱਕ ਸੈਮੀਨਾਰ ਰੱਖ ਦਿੱਤਾ, ਸਾਰਿਆਂ ਨੂੰ ਕਾਗਜ਼ ਪੱਤਰ ਦੇ ਕੇ ਕਿਹਾ ਵੀ ਇਹਨਾਂ ਨੂੰ ਪੜ੍ਹੋ ਪਰ ਕੋਈ ਜਵਾਬ ਦਿਓ। ਜਦੋਂ ਕਾਂਗਰਸ ਦਾ ਪ੍ਰਧਾਨ ਜਾਖੜ ਬੋਲਣ ਲੱਗਿਆ ਮੈਂ ਉਹਦੇ ਤੇ ਇੱਕ ਸਵਾਲ ਕੀਤਾ, ਮੈਂ ਉਹਨੂੰ ਕਿਹਾ ਕਿ ਜਾਖੜ ਸਾਹਿਬ ਨੇ ਦੱਸਿਓ ਤੁਹਾਡੀ ਸਰਕਾਰ ਹੈ ਕਿੰਨਾ ਕੁ ਦਬਾਅ ਹੈ ਤੁਹਾਡੇ ਤੇ, ਕਦੋਂ ਤੱਕ MSP ਰਹੂ, ਕੇਂਦਰ ਸਰਕਾਰ ਕਿੰਨੀ ਦੇਰ ਬਾਅਦ ਭੱਜ ਜਾਊ। ਉਹਨੇ ਤਿੰਨ ਵਾਰੀ ਮੇਰੇ ਤੇ ਹੱਥ ਮਾਰ ਕੇ ਕਿਹਾ MSP ਗਈ, MSP ਗਈ, MSP ਗਈ। ਅੱਜ ਕੀ ਗੱਲ ਉਹ ਕਹਿੰਦਾ? ਕਿਉਂਕਿ ਮੈਂ ਹਰ 6 ਮਹੀਨੇ ਬਾਅਦ ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਸਵਾਲ ਜਵਾਬ ਕਰਦਾ, ਕਦੇ ਕਿਸਾਨ ਪਾਰਟੀ ਮੇਰੇ ਬੁਲਾਈ, ਕਦੇ ਕੋਈ ਵਰਕਸ਼ਾਪ ਰੱਖਦੀ, ਕਦੇ ਕੋਈ ਸੈਮੀਨਾਰ ਰੱਖਦਾ, ਉੱਥੇ ਚਰਚਾ ਕਰੀਦੀ ਹੈ, ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਜਾਗਦੇ ਹਾਂ ਸੁੱਤੇ ਨਹੀਂ। ਉਸ ਜਾਕਰ ਫਿਰ ਕਹਿੰਦਾ ਵੀ ਆਹ ਬੰਦਾ ਸਾਨੂੰ ਹਰ 6 ਮਹੀਨੇ ਬਾਅਦ ਇਕੱਠੇ ਕਰ ਲੈਂਦਾ, ਆਪਾਂ ਕੋਈ ਨਾ ਕੋਈ ਉਲਟਾ ਸਿੱਧਾ ਜਵਾਬ ਦੇ ਕੇ ਘਰਾਂ ਨੂੰ ਤੁਰ ਜਾਂਦੇ ਹਾਂ। ਪਰ ਅੱਜ ਜਿਹੜਾ ਸਵਾਲ ਇਹਨੇ ਪਾਇਆ ਇਹ ਬਹੁਤ ਗੰਭੀਰ ਹੈ। ਉਹ ਕਹਿੰਦਾ ਜੇ ਅੱਜ ਵੀ ਇਸੇ ਤਰ੍ਹਾਂ ਤੁਰ ਗਏ ਬਹੁਤ ਵੱਡਾ ਨੁਕਸਾਨ ਹੋਊ। ਉਹਨੇ ਕਿਹਾ ਵੀ ਜੇ ਇਹ ਲਾਗੂ ਹੋ ਗਿਆ ਘੱਟੋ ਘੱਟ ਪੰਜਾਬ ਤੋਂ ਬਰਬਾਦ ਹੋ ਜਾਏਗਾ, ਇਸ ਲਈ ਸਮਾਂ ਮੰਗ ਕਰਦਾ ਆਪਾਂ ਸਾਰੇ ਇਕੱਠੇ ਹੋ ਕੇ ਲੜੀਏ ਤਾਂ ਬਚ ਸਕਦਾ ਪੰਜਾਬ, ਕਿਉਂਕਿ ਪੰਜਾਬ ਦੇ ਲੀਡਰ ਸੀ। ਔਰ ਮੈਂ ਉਸੇ ਵੇਲੇ ਅਕਾਲੀ ਦਲ ਵੱਲੋਂ ਬਲਵਿੰਦਰ ਸਿੰਘ ਭੁੰਦੜ ਉੱਤੇ ਬੈਠੇ ਸੀ, ਉਹਨੇ ਮਾਈਕ ਫੜ ਕੇ ਧੱਕੇ ਨਾਲ ਕਿਹਾ ਮੈਨੂੰ ਪੇਟੀ ਲਓ, ਇਹ ਮੋਰਚੇ ਚ ਮੈਂ ਮੋਹਰੀ ਹੋ ਕੇ ਲੜੂ। ਮੈਨੂੰ 1.5 ਸਾਲ ਹੋ ਗਏ, 1.25 ਸਾਲ ਹੋ ਗਿਆ ਇਸ ਕੰਮ ਨੂੰ, ਅੱਜ ਤੇ ਭੁੰਦੜ ਸਾਹਿਬ ਲੱਭੇ ਨੀ ਕਿੱਥੇ ਪੇਟੀ ਲਾਈ ਉਹਨਾਂ ਦੇ, ਗਏ ਗਏ ਹੋ ਗਏ। ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਪਾਰਲੀਮੈਂਟ ਵੀ ਜਾਂਦੀਆਂ, ਔਰ ਮੈਨੂੰ ਸਭ ਤੋਂ ਵੱਧ ਇਸ ਗੱਲ ਦਾ ਅਫਸੋਸ ਹੁੰਦਾ ਸੀ, ਇਹਨਾਂ ਲੋਕਾਂ ਨੂੰ ਚੁਣ ਕੇ ਭੇਜਦੇ ਹਾਂ, MLA ਤੇ MP ਚੁਣ ਕੇ ਭੇਜਦੇ ਹਾਂ, ਤੁਹਾਡੇ ਮਸਲਿਆਂ ਤੇ ਇਹਨਾਂ ਦੀ ਪਕੜੀ ਨੀ। ਆਮ ਤੌਰ ਤੇ ਮੇਰੇ ਨਾਲ ਵਾਪਰਦਾ, ਕਈ ਸਾਲਾਂ ਤੋਂ ਮੈਂ ਦੇਖਦਾ ਜਦੋਂ ਪਾਰਲੀਮੈਂਟ ਤੁਹਾਡਾ ਕੋਈ ਮੁੱਦਾ ਆਉਂਦਾ ਤਾਂ ਮੈਨੂੰ ਕਹਿਣਗੇ ਅਕਾਲੀ MP MLA ਖਾਸ ਤੌਰ ਤੇ ਆਮ ਆਦਮੀ ਪਾਰਟੀ ਵਾਲੇ ਵੀ ਰਾਜੇਵਾਲ ਸਾਹਿਬ ਸਾਨੂੰ ਦੱਸਿਓ ਅਸੀਂ ਇਹਦੇ ਤੇ ਕੀ ਬੋਲੀਏ। ਚਲੋ ਮੈਂ ਦੱਸਦਾ, ਪਰ ਮੈਨੂੰ ਬਾਅਦ ਚ ਅਫਸੋਸ ਹੁੰਦਾ ਵੀ ਇਹ ਕਾਹਦੇ ਲਈ ਚੁਣੇ ਨੇ ਫਿਰ, ਜੇ ਇਹਨਾਂ ਨੇ ਮੇਰੇ ਕੋਲ ਪੁੱਛ ਕੇ ਬੋਲਣਾ ਹੈ ਇਹਦਾ ਮਤਲਬ ਇਹਨਾਂ ਨੂੰ ਤਾਂ ਕੁਛ ਨਹੀਂ ਆਉਂਦਾ, ਇਹ ਤਾਂ ਕੁਕੂਰੇ। ਇਹੀ ਬਦਕਿਸਮਤੀ ਹੈ ਸਾਡੇ ਦੇਸ਼ ਦੀ, ਜਿਹੜੇ ਸਿਆਸੀ ਲੋਕ ਨੇ, ਜਿਹੜੇ ਰਾਜਨੇਤਾ ਨੇ, ਜਿਹਨਾਂ ਨੂੰ ਅਸੀਂ ਪਾਰਲੀਮੈਂਟ ਚ ਭੇਜਦੇ ਹਾਂ, ਜਿਹਨਾਂ ਨੂੰ ਅਸੀਂ ਵਿਧਾਨ ਸਭਾ ਚ ਭੇਜਦੇ ਹਾਂ, ਇਹਨਾਂ ਨੇ ਰਾਜਨੀਤੀ ਨੂੰ ਵਪਾਰ ਬਣਾ ਲਿਆ। ਇਹ ਜਦੋਂ ਚੋਣਾਂ ਆਉਂਦੀਆਂ ਇਨਵੈਸਟਮੈਂਟ ਸਮਝ ਕੇ ਪੈਸੇ ਖਰਚਦੀ ਹੈ, ਇਹਨਾਂ ਨੂੰ ਪਤਾ ਹੁੰਦਾ ਵੀ ਕਿਹੜੇ ਬੰਦੇ ਨੂੰ ਸ਼ਰਾਬ ਦੇ ਕੇ ਵੋਟ ਮਿਲੂ, ਇਹਨਾਂ ਨੂੰ ਪਤਾ ਹੁੰਦਾ ਕਿਹੜੀ ਵੋਟ ਮਿਲਵੇ ਕਿਹਨਾਂ ਦੇ ਪੈਸੇ ਦੇ ਕੇ ਲੈਣਾਂਗੇ, ਇਹਨਾਂ ਨੂੰ ਪਤਾ ਹੁੰਦਾ ਕਿਹੜਾ ਬੰਦਾ ਕਿਹੜੀ ਧੜੇਬੰਦੀ ਨਾਲ ਵੋਟ ਦਊ, ਇੱਕ ਦੂਜੇ ਦਾ ਵਿਰੋਧ ਕੀ ਹੈ, ਇਹ ਸਾਰਾ ਇਹਨਾਂ ਨੇ ਪੈਦਾ ਕੀਤਾ ਹੁੰਦਾ। ਔਰ ਇਸੇ ਭਾਰਤੀ ਦੇ ਤਹਿਤ ਇਹ ਵੋਟਾਂ ਲੈ ਕੇ ਉਹਦੇ ਬਾਅਦ ਤੁਹਾਡੇ 5 ਸਾਲ ਹੱਥ ਬਣਾਉਂਦੇ ਨੇ, ਤੁਹਾਡੀ ਕੋਈ ਬਾਤ ਨਹੀਂ ਪੁੱਛਦਾ। ਇਹਨਾਂ ਦਾ ਕੰਮ ਥਾਣਿਆਂ ਚ ਨਹੀਂ ਹੁੰਦਾ, ਥਾਣੇ ਰੂਟੀਨ ਚ ਲੋਕਾਂ ਨੂੰ ਇਨਸਾਫ ਦੇਣ ਲਈ ਹੁੰਦੇ ਨੇ, ਇਹਨਾਂ ਦਾ ਕੰਮ ਦਫ਼ਤਰਾਂ ਵਿਚ ਨਹੀਂ ਹੁੰਦਾ। ਦਫ਼ਤਰਾਂ ਚ ਰੂਟੀਨ ਨਾਲ ਤੁਹਾਡਾ ਕੰਮ ਹੋਣਾ ਚਾਹੀਦਾ, ਪਰ ਕਿਉਂਕਿ ਵਿਗਾੜ ਦਿੱਤਾ
ਤੁਹਾਨੂੰ ਹੱਥ ਬਣਾ ਕੇ ਫੇਰ ਕੰਮ ਹੁੰਦਾ ਹੈ ਤੇ ਤੁਸੀਂ ਅਸਾਈਨਮੈਂਟ ਹੋ ਜਾਂਦੇ ਹੋ। ਆ ਸਾਡੇ ਜਿਹੜੇ ਵਿਦੇਸ਼ਾਂ ਚ ਬੈਠੇ ਭਰਾ ਨੇ, ਸਾਡੇ ਬੱਚੇ ਨੇ ਜਾਂਦੇ ਨੇ, ਉਹ ਕਾਹਦੇ ਵਾਸਤੇ ਤੇ ਤੁਹਾਡੇ ਲਈ ਇੰਨਾ ਕੁਛ ਕਰਦੇ ਨੇ? ਉਹਨਾਂ ਨੇ ਉੱਥੇ ਦਾ ਸਿਸਟਮ ਦੇਖ ਲਿਆ, ਉੱਥੇ ਕੋਈ ਪੁਲਿਸ ਵਾਲਾ ਕਿਸੇ ਨੂੰ ਨਜਾਇਜ਼ ਤੰਗ ਨਹੀਂ ਕਰਦਾ, ਉੱਥੇ ਕਿਸੇ ਦਫ਼ਤਰ ਵਿਚ ਧੱਕੇ ਨਹੀਂ ਖਾਣੇ ਪੈਂਦੇ, ਘਰ ਬੈਠੇ ਕੰਪਿਊਟਰ ਤੇ ਹੀ ਕੰਮ ਹੋ ਜਾਂਦਾ। ਉਹ ਇਹ ਆਸ ਰੱਖਦੇ ਨੇ ਵੀ ਜੇ ਇੱਥੇ ਕੁਛ ਹੋ ਸਕਦਾ ਸਾਡੇ ਪਿੱਛੇ ਸਾਡੇ ਭਰਾਵਾਂ ਦਾ ਇਹ ਕੁਝ ਕਿਉਂ ਨਹੀਂ ਹੁੰਦਾ। ਆ ਉਹਨਾਂ ਦੇ ਅੰਦਰ ਇੱਕ ਹੁਸਨ ਹੈ ਜਿਹਦੇ ਲਈ ਉਹ ਹਰ ਜਗ੍ਹਾ ਹਰ ਵਾਰੀ ਤੁਹਾਡੀ ਮਦਦ ਕਰਦੇ ਨੇ। ਤੋ ਇਹ ਸਾਰੇ ਜਿਹੜੇ ਭੱਜੇ ਮਾਨਸ ਅਸੀਂ ਚੁਣ ਕੇ ਭੇਜਦੇ ਹਾਂ, ਇਹਨਾਂ ਨੇ ਰਾਜਨੀਤੀ ਨੂੰ ਵਪਾਰ ਬਣਾ ਲਿਆ। ਪਹਿਲਾਂ ਇਨਵੈਸਟਮੈਂਟ ਕਰਦੇ ਨੇ, 5 ਸਾਲ ਤੁਹਾਡੇ ਹੱਥ ਬਣਾਉਂਦੇ ਨੇ, ਵੱਡੇ ਸਰਦਾਰ ਬਣ ਜਾਂਦੇ ਨੇ, ਤੁਹਾਡੇ ਹੁਕਮਰਾਨ ਬਣ ਜਾਂਦੇ ਨੇ, ਇਹ ਤੁਹਾਡੇ ਸੇਵਾਦਾਰ ਨਹੀਂ ਰਹੇ। ਮੈਨੂੰ ਬੜਾ ਚੰਗੀ ਤਰ੍ਹਾਂ ਯਾਦ ਹੈ ਜਦੋਂ ਯੂਨੀਅਨ ਚ ਆਏ ਸਰ ਪ੍ਰਤਾਪ ਸਿੰਘ ਕਾਦੀਆ ਸਾਨੂੰ ਬੜਾ ਕੁਛ ਸਿਖਾਉਂਦੇ ਹੁੰਦੇ ਸੀ। ਉਹ ਕਹਿੰਦੇ ਹੁੰਦੇ ਸੀ ਜਿਹੜਾ 1 ਨਵਾਂ ਪੈਸਾ ਵੀ ਸਰਕਾਰੀ ਖਰਾਏ ਜੋ ਤਨਖਾਹ ਲੈਂਦੇ ਉਹਦੇ ਵਾਸਤੇ ਕਾਨੂੰਨ ਕਹਿੰਦਾ ਉਹ ਪਬਲਿਕ ਸਰਵੈਂਟ ਹੈ, ਲੋਕਾਂ ਦਾ ਸੇਵਾਦਾਰ ਹੈ, ਲੋਕਾਂ ਦਾ ਨੌਕਰ ਹੈ। ਕਿਉਂਕਿ ਲੋਕ ਟੈਕਸ ਦਿੰਦੇ ਨੇ, ਖਜ਼ਾਨੇ ਚ ਜਾਂਦਾ, ਉਹ ਲੋਕਾਂ ਦਾ ਖਜ਼ਾਨਾ, ਉਹਦੇ ਵਿੱਚੋਂ ਜਿਹਨੇ ਇੱਕ ਧੇਲਾ ਵੀ ਲੈ ਲਿਆ ਉਹ ਲੋਕਾਂ ਦਾ ਸੇਵਾਦਾਰ ਹੈ। ਤੇ ਇਹ ਸੇਵਾਦਾਰ ਦੀ ਬਜਾਏ ਮਾਲਕ ਬਣ ਬੈਠੇ, ਇਹ ਇੱਕ ਸਿਸਟਮ ਬਦਲ ਗਿਆ। ਤੇ ਮੈਨੂੰ ਲੱਗਦਾ ਵੀ ਆਹ ਅੰਦੋਲਨ ਦੀ ਇੱਕ ਵੱਡੀ ਪ੍ਰਾਪਤੀ ਇਹ ਹੈ ਵੀ ਅੱਜ ਕਿਸੇ ਪੋਲੀਟੀਕਲ ਪਾਰਟੀ ਦੇ ਪੈਰ ਨਹੀਂ ਲੱਗ ਰਹੇ, ਉੱਕਰੇ ਫਿਰਦੇ ਨੇ ਸਾਰੇ। ਤੁਸੀਂ ਜਿਹੜਾ ਇਹਨਾਂ ਨੂੰ ਸਟੇਜਾਂ ਦੇ ਵਿੱਚ ਚੜ੍ਹਨ ਦਿੱਤਾ, ਇਹਦੇ ਨਾਲ ਇਹਨਾਂ ਨੂੰ ਨੀਂਦ ਨਹੀਂ ਆਉਂਦੀ, ਇਹਨਾਂ ਨੂੰ ਆਪਣਾ ਆਪ ਭਵਿੱਖ ਜਿਹੜਾ ਖਤਰੇ ਚ ਨਜ਼ਰ ਪਿਆ ਨਜ਼ਰ ਆਉਂਦਾ ਹੈ, ਔਰ ਅੱਜ ਤੜਪਦੇ ਫਿਰਦੇ ਨੇ। ਔਰ ਚਾਹੀਦਾ ਇਹੋ ਵਜ੍ਹਾ ਹੈ ਭਈ ਇਹਨਾਂ ਨੇ ਕਿਉਂਕਿ ਜਿਹੜੀ ਕਹਿਰੀ ਅੱਖ ਚਾਹੀਦੀ ਸੀ ਸਰਕਾਰ ਦੇ ਉੱਤੇ ਰੱਖੀ ਨਹੀਂ, ਤੇ ਸਰਕਾਰ ਇੱਕ ਇੱਕ ਕਰਕੇ ਸਾਰੇ ਅਦਾਰੇ ਵਿੱਚ ਜਾ ਰਹੀ ਹੈ ਤੇ ਅੱਜ ਖੇਤੀ ਵੱਲ ਮੂੰਹ ਹੋ ਗਿਆ। ਇਹਨਾਂ ਨੇ ਆਰਡੀਨੈਂਸ ਜਾਰੀ ਕਰਤੇ, ਆਰਡੀਨੈਂਸ 5 ਜੂਨ ਨੂੰ ਹੋਏ ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹਦੀ ਰਣਨੀਤੀ ਘੜੀ। ਤੁਸੀਂ 2.5 ਮਹੀਨੇ ਰੇਲਵੇ ਲਾਈਨ ਤੇ ਬੈਠੇ, ਮੋਦੀ ਸਰਕਾਰ ਨੂੰ ਹੋਸ਼ ਨਹੀਂ ਆਈ, ਮੋਦੀ ਸਰਕਾਰ ਨੇ ਕਿਹਾ ਤਾਂ ਕੱਲੇ ਪੰਜਾਬ ਵਾਲੇ ਹੀ ਰੌਲਾ ਪਾਉਂਦੇ ਨੇ, ਸਾਡੇ ਨਾਲ ਹਰਿਆਣਾ ਜੁੜ ਗਿਆ, ਅਸੀਂ ਇੱਥੇ ਆ ਗਏ, ਕੁਝ ਦਿਨ ਇਹੀ ਰੌਲਾ ਪਾਈ ਗਏ ਵੀ ਇਹ ਤਾਂ ਪੰਜਾਬ ਦਾ ਹੀ ਅੰਦੋਲਨ ਹੈ, ਫਿਰ ਪੰਜਾਬ ਹਰਿਆਣੇ ਦਾ ਹੀ ਅੰਦੋਲਨ ਹੈ, ਫਿਰ ਯੂਪੀ ਉੱਤਰਾਖੰਡ ਰਾਜਸਥਾਨ ਜੁੜ ਗਿਆ, ਫਿਰ ਕਹਿੰਦੇ ਤਾਂ ਉੱਤਰੀ ਭਾਰਤ ਦਾ ਹੀ ਅੰਦੋਲਨ ਹੈ। ਬਹੁਤ ਕੁਝ ਹੋਇਆ, ਇਹ ਜੋ ਕੁਝ ਹੋਇਆ ਇਸੇ ਦੌਰਾਨ ਮੋਦੀ ਸਰਕਾਰ ਨੂੰ ਕਸ਼ਟ ਜ਼ਰੂਰ ਹੋਇਆ ਵੀ ਇਹ ਕਿਹੜੇ ਰਾਹ ਤੁਰ ਪਏ। ਅਸੀਂ ਤਾਂ ਸਮਝਿਆ ਸੀ ਵੀ ਇਹਨਾਂ ਲੋਕਾਂ ਨੂੰ ਸਮਝ ਨਹੀਂ ਪੈਣੀ, ਇਹ ਤਾਂ ਕਾਨੂੰਨ ਹਾਲੇ ਲਾਗੂ ਨਹੀਂ ਹੋਇਆ, ਪਹਿਲੇ ਹੀ ਰੌਲਾ ਪੈ ਗਿਆ। ਤੁਸੀਂ ਇੱਥੇ ਬੈਠੇ, ਤੁਹਾਨੂੰ ਦੱਸਦੇ ਹਾਂ, ਹਰ ਮੀਟਿੰਗ ਦੀ ਕਾਰਵਾਈ ਦੱਸਦੇ ਰਹੇ ਹਾਂ, 11 ਮੀਟਿੰਗਾਂ ਹੋਈਆਂ। ਇੱਕ ਤਾਂ ਮੈਂ ਬੜੀ ਵਾਰੀ ਕਿਹਾ ਇਹ ਸਾਰੀ ਦੁਨੀਆ ਜਾਣ ਗਈ, ਇੱਕ ਸਰਵੇ ਹੋਇਆ, ਉਸ ਸਰਵੇ ਦੇ ਮੁਤਾਬਕ ਸਾਡਾ ਪ੍ਰਧਾਨ ਮੰਤਰੀ ਇੱਕ ਦਿਹਾੜੀ ਚ ਘੱਟੋ ਘੱਟ 58 ਵਾਰੀ ਝੂਠ ਬੋਲਦਾ, ਉਹਨੂੰ ਰੋਟੀ ਹਜ਼ਮ ਨਹੀਂ ਹੁੰਦੀ ਜਿੰਨੀ ਦੇਰ ਝੂਠ ਨਾ ਬੋਲੇ। ਤੇ ਫਿਰ ਜਿਹੜਾ ਇੰਨਾ ਝੂਠ ਬੋਲਦਾ ਉਹਦੇ ਚੇਲੇ ਵਾਰ ਕੇ ਕੀ ਕਰਦੇ ਹੋਣਗੇ? ਉਹ ਸਾਰੀ ਦਿਹਾੜੀ ਭਾਜਪਾ ਨੇ ਕਸੂਰ ਬਣਾ ਲਿਆ, ਝੂਠ ਬੋਲੋ, ਝੂਠ ਬੋਲੋ, ਝੂਠ ਬੋਲੋ, ਇੰਨਾ ਝੂਠ ਬੋਲੋ ਵੀ ਇਹ ਸੱਚ ਲੱਗਣ ਲੱਗ ਗਏ। ਇਹਨਾਂ ਨੇ ਕਹਿਣਾ ਸ਼ੁਰੂ ਕਰਤੇ ਕਿ ਵੀ ਕਾਨੂੰਨ ਕਿਸਾਨ ਦੇ ਹੱਕ ਚ ਨੇ, ਹਿੱਤ ਚ ਨੇ। ਜਦੋਂ ਸਾਨੂੰ ਮੀਟਿੰਗਾਂ ਸੱਦਿਆ, 6-6 ਘੰਟੇ ਮੀਟਿੰਗ ਹੁੰਦੀ ਸੀ, ਇੱਥੇ ਤੁਸੀਂ ਦੇਖਿਆ ਸਾਰਾ ਦਿਨ ਸਾਡਾ ਉੱਥੇ ਲੱਗ ਜਾਂਦਾ ਸੀ, ਏਡੇ ਭੱਲੇ ਮਾਨਸ ਤਾਂ ਹੈ ਨਹੀਂ ਸੀ। ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਨੂੰ ਉਲਝਾਉਣ ਦੀ, ਪਰ ਉਲਝਾ ਪੇ ਗਏ। ਜਦੋਂ ਅਸੀਂ ਇਹਨਾਂ ਨੂੰ ਘੇਰਿਆ, ਇਹ ਇੱਧਰ ਉੱਧਰ ਪੰਜਾਬ ਦੇ ਅਫਸਰਾਂ ਨੂੰ ਕਹਿੰਦੇ ਨੇ ਵੀ ਲਓ ਜੀ, ਅਸੀਂ ਤਾਂ ਸਮਝਦੇ ਸੀ ਕਿਸਾਨਾਂ ਦੇ ਆਗੂ ਐਵੇਂ ਹੋਣਗੇ, ਇਹ ਤਾਂ ਸਾਡੇ ਵੀ ਗੁਰੂ ਨਿਕਲੇ ਘਿਰ ਗਏ। ਅਸੀਂ ਇੱਕ ਇੱਕ ਕਲਾਸ ਦੇ ਕੱਲੇ ਕੱਲੇ ਕਾਨੂੰਨ ਤੇ ਬਹਿਸ ਕੀਤੀ, ਬਾਹਰ ਆ ਕੇ ਕਹਿੰਦੇ ਨੇ ਨਹੀਂ ਜੀ, ਕਲਾਸ ਬਾਈ ਕਲਾਸ ਬਹਿਸ ਨਹੀਂ ਕਰਦੇ। ਹੁਣ ਜਦੋਂ ਉਹ ਵੀ ਨੰਗੀ ਹੋ ਗਈ ਗੱਲ, ਇਹ ਸਾਨੂੰ ਹਰ ਕਲਾਸ ਦੇ ਕਿਹਾ ਕਰਨ, ਜਿਹੜੀ ਕਲਾਸ ਚੱਕਣ ਅਸੀਂ ਉਹਦੇ ਨੁਕਸ ਦੱਸਣੇ ਸ਼ੁਰੂ ਕਰਦੇ ਨੇ। ਇਹਨਾਂ ਨੂੰ ਦੇਖ ਕੇ ਕਹਿਣਾ ਚਾਹੀਦਾ ਵੀ ਇਹਦੇ ਵਿੱਚ ਆਹ ਅਮੈਂਡਮੈਂਟ ਕਰਦੇ ਨੇ, ਇਹ ਸੋਧ ਕਰਦੇ ਨੇ, ਦੂਜੀ ਕਲਾਸ ਤੇ ਆਹ ਸੋਧ ਕਰਦੇ ਨੇ, ਇੱਕ ਲੰਬੀ ਲਿਸਟ ਬਣ ਗਈ। ਅਸੀਂ ਕਿਹਾ ਵੀ ਜੇ ਇੰਨੀ ਸੋਧਾ ਕਰਨੀ ਹੈ ਤਾਂ ਫਿਰ ਇਹਨੂੰ ਵਾਪਸ ਲੈ ਲਓ, ਇਹ ਡਰਾਮਾ ਕਾਹਦੇ ਕਰਦੇ ਹੋ? ਸਾਰੇ ਕਾਨੂੰਨ ਅਸੀਂ
गैर संवैधानिक साबित कर दिते, लोक विरोधी साबित कर दिते, देश विरोधी साबित कर दिते। इन्हें को कहने को कुछ ना रहा तो फिर मीटिंग तो बच गए। जब ये सानू कुछ दसन ना असी एसआर नो कोर्ट भी फट के बैठे, असी इन्हां नू कहा जिवें असी बोलते नहीं दो घंटे चुप रहांगे जदों तक तुसी ये नहीं दसते भी असी ठीक किया या गलत किया, तुसी ठीक हो कि असी ठीक हाँ, पहले ये दसो फिर अगे गल चलू। यह उठे भी ना बोल तो आखिरकार ये 22 जनवरी मैदानों भज गए। एक गल सानू असी एडमिट करते हाँ जिहड़ी गल कह के गए उस दिन सानू समझ नहीं पई। उस दिन केंद्र के मंत्री सानू कहते ने अच्छा चलो फिर आप अपनी 26 तारीख की तैयारी करो, हम अपनी तैयारी करते हैं। उस नूं समझ पैंदी है भी की सी उन्हां दा खेल। 26 तारीख का खेल अपने सारे ने देख लिया, गड्डी नूं लीहां लाउण वास्ते जो कुछ किया आप सारे ने देखा। फिर मुड़ के बधाई के पात्र ने, मैं समझदा साडे लई सम्मान के पात्र ने साडे भरा हरियाणा और यूपी के जिन्होंने वड्डी गिणती च आके इत्थे मोर्चा सामने इहनूं डिगण नहीं दिता। एक बार लगता सी भी मोर्चा उखड़ गया पर इहनूं डिगण नहीं दिता। अज मोर्चे के आगुआं गल करन दी सरकार दी हिम्मत नहीं, सरकार कोई दलील नहीं। मोर्चा अगे वधदा चला गया। अज की तरीक इस मोर्चे ने सारी दुनिया नूं बड़ा कुछ दसिया। इस मोर्चे की बड़ी वड्डी अगे लिया के जदों खेती च वाड़िया 80% जमीन अमरीका की अज वालमार्ट दे कोल है, जिहड़ा दुनिया का सब तो अमीर आदमी है बिल गेट्स। अज उहदे कोल 3.25 लाख एकड़ जमीन है, 3.25 लाख एकड़। उथे आम आदमी नूं उथे भी बेरोजगारी का सामना करना पै रहा है। अज उथे दीआं सरकारां नूं इह जिहड़ा सरमाएदारी सिस्टम है उहदे विच अगे वधण वास्ते रस्ता नहीं लभदा। ते तुहाडे इस अंदोलन ने सारी दुनिया हिला दित्ती। अज नतीजा यह है किसे अंदोलन का अज तक इस तरह नहीं होया। तुहाडे इस अंदोलन के उत्ते इंग्लैंड के हाउस ऑफ कॉमन्स च, हाउस ऑफ लॉर्ड्स च दोनों सदन पार्लीमेंट के विच बहस हुई है। इस अंदोलन के उत्ते कनेडा की सरकार ने पार्लीमेंट बहस कराई है, तुहाडे इस अंदोलन उत्ते आस्ट्रेलिया विच बहस हुई, न्यूजीलैंड च बहस हुई, यूनाइटेड नेशन च तुहाडा केस चलिया गया, तुहाडा केस इंटरनेशनल ह्यूमन राइट्स कमीशन ने टेकअप करके इहदे दी सरकार नूं नोटिस दित्ता है। सरकार नूं राह नहीं लभदा, सरकार ने घटिया हथकंडे बनाने शुरू कर दिते। एक गल तुहानू चौकस करन लई मैं उचेचे तौर ते अज आया। मैं सरहद की कॉन्फ्रेंस भी कही सी परसों चौथ, मैं यह गल बंगे भी कही सी। इस वेले सरकार ते सरकार दीआं एजेंसियां पहलां नालों भी ज्यादा सरगर्म हो गईआं। तुसी इत्थे बैठे हो, गिणती च कोई फर्क नहीं, मैनूं चंगी तरह पता, मोर्चे दे सारे आगुआं नूं पता है। सरकार नूं सी भई वाढी आ गई है, घरां नूं तुर जाणगे। पर बारे बारे जाइए किसानों के, किस पिंडा च वसण वाले किसानां दे पिंडां दे पिंड बैठ के फैसले हो गए भई पिंड दा इक जथा उत्थे बैठेगा, उह उदों आएगा जे दूजा जथा उत्थे चला गया। किसे पिंड ने 10 किसे ने 20 अपने तय कर ले इतने जथे च बैठन, इतने धरने ते बैठन वास्ते सारे जथेदार तय कर ले। ते हुण जिथे आप मुहारा पंजाब हरियाणा का किसान अपनी जिम्मेवारी समझ के कणक के बावजूद इतने आके बैठा, जदों कणक की वाढ़ी मौके बंदा नहीं लगता उस वेले फिर एड्डी वड्डी गिणती च इतने बैठे ने। ते इहदा मतलब यह है भई सरकार की नीति का साडे ते कोई असर नहीं होया। और फिर कुछ लोग इदा का सोचे चलते निराश तो आ गई जी। मैनू दस्यो तुसी एक नवा रिकॉर्ड बनाया, आ बीबियां बैठी है घर घर चर्चा होंदी है, जिदन असी सारे दुनिया ने विमेन्स डे मनाया, बीबियां का दिहाड़ा मनाया,
ਤੁਸੀਂ ਇੱਥੇ ਸਾਰੀ ਦੁਨੀਆ ਦਾ ਰਿਕਾਰਡ ਬੀਟ ਕਰਤਾ ਏਡੀ ਵੱਡੀ ਗਿਣਤੀ ਚ ਕਦੇ ਦੁਨੀਆ ਦੇ ਵਿੱਚ ਬੀਬੀਆਂ ਨੇ ਇਕੱਠੇ ਹੋ ਕੇ ਔਰਤਾਂ ਦਾ ਦਿਨ ਨਹੀਂ ਮਨਾਇਆ ਜਿੰਨਾ ਇੱਥੇ ਤੁਸੀਂ ਮਨਾਇਆ ਇਹਨੂੰ ਕੀ ਕਹੋਗੇ ਮੋਰਚਾ ਮੁੱਠਾ ਪੈ ਗਿਆ ਜਿੱਦਣ ਯੂਥ ਦੇ ਮਨਾਇਆ ਨੌਜਵਾਨਾਂ ਦਾ ਦਿਨ ਮਨਾਇਆ ਉਸ ਦਿਨ ਸਭ ਤੋਂ ਵੱਡੀ ਗਿਣਤੀ ਵਿੱਚ ਇੱਥੇ ਦਾ ਨੌਜਵਾਨ ਇੱਥੇ ਇਕੱਠਾ ਹੋਇਆ ਤੇ ਇਹ ਮੁੱਠਾ ਪੈ ਗਿਆ ਮੋਰਚਾ ਜਿੱਦਣ ਅਸੀਂ ਸੱਦਾ ਦਿੰਦੇ ਹਾਂ ਜਦੋਂ ਸਾਨੂੰ ਲੋੜ ਹੁੰਦੀ ਹੈ ਅਸੀਂ ਸੱਦਾ ਦਿੰਦੇ ਹਾਂ ਸਾਨੂੰ ਪਤਾ ਹੈ ਅਸੀਂ ਦੋਨੋਂ ਕੰਮ ਕਰਨੇ ਆ ਮੋਰਚਾ ਵੀ ਚਲਾਉਣਾ ਤੇ ਘਰਾਂ ਦਾ ਕੰਮ ਵੀ ਕਰਨਾ ਤੇਈ ਤਾਰੀਖ ਨੂੰ ਸਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਉਣਾ ਸੀ ਗੱਲਾਂ ਖੜਕਲ ਗੱਲਾਂ ਨਹੀਂ ਸਾਰੇ ਦੇਸ਼ ਵਿੱਚ ਪਹਿਲੀ ਵਾਰੀ ਸਾਰੇ ਦੇਸ਼ ਚ ਲੋਕਾਂ ਨੇ ਇਕੱਠੇ ਹੋ ਕੇ ਮਨਾਇਆ ਤੇ ਇਕੱਠੇ ਹੋ ਕੇ ਕਹਿੰਦੇ ਸਾਰੇ ਦੇਸ਼ ਵਿੱਚ ਅੱਜ ਤਾਂ ਭਗਤ ਸਿੰਘ ਦਾ ਦਿਹਾੜਾ ਨਹੀਂ ਕਿਸੇ ਨੇ ਮਨਾਇਆ ਮੈਂ ਪੰਗੇ ਸੀ ਪੰਗੇ ਦੀ ਮੰਡੀ ਵਿੱਚ ਤਿਲ ਸਿੱਟਣ ਨੂੰ ਥਾਂ ਨਹੀਂ ਸੀ ਸਾਰੇ ਪੰਜਾਬ ਚੋਂ ਲੋਕ ਉੱਥੇ ਕਿਵੇਂ ਆਏ ਹੁਸੈਨੀ ਵਾਲੇ ਕੋਈ ਧਰਤੀ ਤੇ ਥਾਂ ਨਹੀਂ ਸੀ ਰਿਹਾ ਹੁਸੈਨੀ ਵਾਲੇ ਦੀ ਗਰਾਊਂਡ ਵਿੱਚ ਜਦੋਂ ਲੋਕ ਉੱਥੇ ਹੁਸੈਨੀ ਵਾਲੇ ਚੋਂ ਉਹਦਾ ਦਿਨ ਮਨਾਉਣ ਗਏ ਇਹਦੇ ਮਾਣੇ ਕੀ ਹੈ ਲੋਕੀ ਪਿੱਛੇ ਹਟ ਗਏ ਇਹਦੇ ਮਾਣੇ ਲੋਕਾਂ ਚ ਨਿਰਾਸ਼ਤ ਹੈ ਬਿਲਕੁਲ ਨਹੀਂ ਸਰਕਾਰ ਦੀਆਂ ਏਜੰਸੀਆਂ ਇੱਦਾਂ ਦੇ ਪ੍ਰਚਾਰ ਕਰਵਾਉਂਦੀਆਂ ਲੋਕਾਂ ਦੇ ਮੂੰਹ ਕਢਾਉਂਦੀਆਂ ਤਾਂ ਕਿ ਲੋਕਾਂ ਚ ਨਿਰਾਸ਼ਤਾ ਆਵੇ ਮੈਂ ਸਾਫ਼ ਕਰ ਦੇਣਾ ਚਾਹੁੰਦਾ ਸਰਕਾਰ ਨੂੰ ਜੋ ਮਰਜ਼ੀ ਕਰ ਲਓ ਇਹ ਮੋਰਚਾ ਜਦ ਤੁਹਾਡੇ ਮੂੰਹੋਂ ਕਹਿ ਕੇ ਕਰਨ ਨੂੰ ਵਾਪਸ ਨਹੀਂ ਦਿੰਦੇ ਉਦੋਂ ਤੱਕ ਵਾਪਸ ਨਹੀਂ ਜਾਂਦਾ ਮੋਰਚਾ ਜਿੱਤਿਆ ਹੋਇਆ ਮੋਰਚਾ ਜਿੱਤਿਆ ਹੋਇਆ ਇਸੇ ਕਰਕੇ ਸਰਕਾਰ ਕੋਲ ਕੋਈ ਜਵਾਬ ਨਹੀਂ ਸਾਡੇ ਕਿਸੇ ਵੀ ਗੱਲ ਦਾ ਉਹ ਮੈਦਾਨ ਨੂੰ ਭੱਜੇ ਹੋਣਗੇ ਤੇ ਆਨੇ ਬਹਾਨੇ ਲਾ ਕੇ ਟਾਲੇ ਹੁੰਦੇ ਨੇ ਤੇ ਪਰ ਦੂਜੇ ਪਾਸੇ ਸਾਰੀ ਦੁਨੀਆ ਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਮੋਦੀ ਸਰਕਾਰ ਦਾ ਅੱਜ ਬੰਗਲਾਦੇਸ਼ ਗਿਆ ਤੁਹਾਡਾ ਪ੍ਰਧਾਨ ਮੰਤਰੀ ਕੱਲ ਦਾ ਗਿਆ ਹੋਇਆ ਸਾਰੇ ਬੰਗਲਾਦੇਸ਼ੀਆਂ ਨੇ ਹੈਲੀਕਾਪਟਰ ਨੂੰ ਉਤਰਨ ਦਿੱਤਾ ਜਾਂ ਮੇਰੇ ਸ਼ੁਰੂ ਕਰਤਾ ਅੱਗਾਂ ਲੱਗ ਗਈਆਂ ਚਾਰ ਬੰਦੇ ਹੁਣ ਤੱਕ ਕਹਿੰਦੇ ਨੇ ਮਰ ਚੁੱਕੇ ਨੇ ਹੁਣ ਕਹਿੰਦੇ ਮੋਦੀ ਵਾਪਸ ਜਾਓ ਕੋਈ ਖਿਆਲ ਨਹੀਂ ਰਿਹਾ ਸ਼ਰਮ ਨਹੀਂ ਰਹੀ ਬਦਕਿਸਮ ਦੀ ਇਸ ਦੇਸ਼ ਦੀ ਇਹ ਹੈ ਵੀ ਇੱਥੇ ਦੀ ਆਪੋਜੀਸ਼ਨ ਵੀ ਮਰ ਗਈ ਤਾਂ ਪੁੱਤਰੇ ਫਿਰਦੇ ਨੇ ਉਹਨਾਂ ਦੀ ਆਪੋਜੀਸ਼ਨ ਸੀ ਕਾਂਗਰਸ ਪਾਰਟੀ ਉਹਦੇ ਚ ਸਾਹ ਸੱਤ ਨਹੀਂ ਰਿਹਾ ਉਹਨੂੰ ਲੱਗਦਾ ਹੈ ਭਾਜਪਾ ਵਾਲੇ ਨੂੰ ਲੱਗਦਾ ਹੈ ਵੀ ਕਿਉਂਕਿ ਸਾਡੀ ਕੋਈ ਆਪੋਜੀਸ਼ਨ ਨਹੀਂ ਸ਼ਾਇਦ ਸਾਨੂੰ ਕੋਈ ਹਲਾ ਨਹੀਂ ਸਕਦਾ ਪਰ ਮੈਂ ਤੁਹਾਨੂੰ ਭਰਾਵੋ ਦੱਸ ਦਿੰਦਾ ਮੇਰੀ ਡਿਊਟੀ ਮੈਂ ਜਿਵੇਂ ਪਹਿਲਾਂ ਕਿਹਾ ਕਲਕੱਤੇ ਬੰਗਾਲ ਵਿੱਚ ਤੇ ਉੜੀਸਾ ਚ ਲੱਗੀ ਜਿੱਦਣ ਅਸੀਂ ਕਲਕੱਤੇ ਗਏ ਮੈਂ ਸੋਚਦਾ ਸੀ ਜਹਾਜ਼ ਚ ਬੈਠਾ ਕਿ ਕਦੇ ਮੈਂ ਕਲਕੱਤੇ ਆਇਆ ਨਹੀਂ ਇੱਥੇ ਕੀ ਹੋ ਕੋਈ ਜਾਣਦਾ ਨਹੀਂ ਕੋਈ ਬੁੱਝਦਾ ਨਹੀਂ ਤੇ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਕਲਕੱਤੇ ਚ ਮੈਨੂੰ ਉਹਨਾਂ ਨੂੰ ਚਾਹ ਚੜਿਆ ਮੈਨੂੰ ਐ ਚੱਕ ਕੇ ਲੈ ਕੇ ਮੈਂ ਹਾਰਟ ਦਾ ਪੇਸ਼ੈਂਟ ਹਾਂ ਹਾਰ ਹੁਣ ਤੇ ਛੱਡੋ ਤੁਸੀਂ ਮੈਨੂੰ ਸਮਝ ਨਹੀਂ ਸੀ ਆਉਂਦੀ ਮੇਰੇ ਧਰਤੀ ਦੇ ਪੈਰ ਨਹੀਂ ਲੱਗਣ ਦਿੱਤੇ ਚੱਕ ਕੇ ਹੀ ਲੈ ਗਏ ਲੋਕ ਇਹਦਾ ਮਤਲਬ ਕੀ ਹੈ ਸਾਡਾ ਉੱਥੇ ਕੁਝ ਨਹੀਂ ਸੀ ਦੂਜੇ ਦਿਨ ਅਸੀਂ ਪੰਜਾਬੀਆਂ ਨੂੰ ਕਹਿ ਕੇ ਦੋ ਟਰੈਕਟਰ ਮੰਗਵਾਏ ਜਲੂਸ ਕੱਢਣਾ ਸੀ ਕਲਕੱਤੇ ਚ ਪਤਾ ਨਹੀਂ ਕਿਵੇਂ ਕੀੜੀਆਂ ਦੇ ਭੌਂ ਨੂੰ ਸਾਰੇ ਕਲਕੱਤੇ ਦੇ ਲੋਕ ਬਾਹਰ ਆ ਗਏ ਏਡਾ ਵੱਡਾ ਜਲੂਸ ਦੁਕਾਨਾਂ ਬੰਦ ਕਰ ਕਰਕੇ ਲੋਕੀ ਆ ਗਏ ਜਿਵੇਂ ਉਹਨਾਂ ਨੂੰ ਮਸਾਂ ਰਾਹਤ ਮਿਲੀ ਹੋਵੇ ਅਸੀਂ ਉੱਥੇ ਕੋਈ ਮੂੰਗਲੀ ਫੇਰ ਕੇ ਨਹੀਂ ਆਏ ਤੁਹਾਡੇ ਵੱਲੋਂ ਇੱਕ ਚਿੱਠੀ ਉੱਥੇ ਦੇ ਕਿਸਾਨਾਂ ਦੇ ਨਾਲ ਜਾਰੀ ਕਰਕੇ ਆਏ ਉਸ ਚਿੱਠੀ ਚ ਲਿਖਿਆ ਵੀ ਭਰਾਵੋ ਅਸੀਂ ਚਾਰ ਮਹੀਨੇ ਦੇ ਦਿੱਲੀ ਦੇ ਬਾਰਡਰ ਤੇ ਬੈਠੇ ਹਾਂ ਅਸੀਂ ਬੜੇ ਢੰਗਾਂ ਨਾਲ ਅੰਦੋਲਨ ਕਰ ਲਿਆ ਸਰਕਾਰ ਨੂੰ ਮੇਜ ਤੇ ਬੈਠ ਕੇ ਹਰਾਤਾ 300 ਤੁਹਾਡਾ ਭਰਾ ਸ਼ਹੀਦ ਹੋ ਗਏ ਇੱਥੇ ਮੋਦੀ ਸਰਕਾਰ ਨੂੰ ਇਹਦੇ ਤੇ ਕੋਈ ਅਸਰ ਨਹੀਂ ਹੋਇਆ ਇਹ ਹੋਰ ਕੁਝ ਸਮਝਦੇ ਨਹੀਂ ਇਹ ਵੋਟ ਦੀ ਰਾਜਨੀਤੀ ਸਮਝਦੇ ਆ ਇਸ ਲਈ ਅਸੀਂ ਤੁਹਾਡੇ ਕੋਲ ਆਏ ਹਾਂ ਵੋਟ ਦੀ ਚੋਟ ਮਾਰ ਦਿਓ ਅਸੀਂ ਉਹਨਾਂ ਨੂੰ ਕਿਹਾ ਅਸੀਂ ਨਹੀਂ ਕਿਸੇ ਪਾਰਟੀ ਦੀ ਮਦਦ ਕਰਨ ਵਾਲੇ ਇੱਥੇ ਕਈ ਪਾਰਟੀਆਂ ਚੋਣਾਂ ਲੜਦੀਆਂ ਨੇ ਅਸੀਂ ਤੁਹਾਨੂੰ ਬੇਨਤੀ ਕਰਦੇ ਮੋਦੀ ਨੂੰ ਵੋਟ ਨਾ ਪਾਇਓ ਹੋਰ ਜਿਹਨੂੰ ਮਰਜ਼ੀ ਪਾ ਦਿਓ ਮੈਂ 6 ਰੈਲੀਆਂ ਡਿਸ ਕਰਕੇ ਆਇਆ 6 ਰੈਲੀਆਂ ਕਦੇ ਸੁਪਨੇ ਚ ਵੀ ਨਹੀਂ ਸੀ ਸੋਚਿਆ ਇੱਡੇ ਵੱਡੇ ਇਕੱਠ ਹੋਏ 6 ਰੈਲੀਆਂ
उस सूबे जिथे कदे गए नहीं, उस सूबे जिथे कोई कोई तुहाडा कोई लिंक नहीं। लोकी किसान ऐ बाहर निकले जिवें उन्हां नूं यह लगता सी वी साडा साडी जिहड़ी जुड़ गई साडा लिंक जुड़ गया सारे देश के किसानों नाल, और बाहर निकले और वड्डी गिणती च निकले। उन्होंने कहा मोदी आवे से असीं हरा के भेजांगे। तुसीं देखे होंगे 2000 तो इन्हों के कैंडीडेट मैदान छड़ के भज गए। कागज दाखिल करते चार दिन कंपेन चली, लोगों का विरोध देख के मैदान चो हट गए। एक दिन तुसीं भी सोशल मीडिया से देखा होना, इहदा बहुत चहेता मंत्री अमित शाह स्टेज ते चढ़िया, अगे किसान सारे बैठे सी चुप करके आके बह गए, दस्या नहीं भी असीं विरोध करना है। वह खड़ा होया अगे नारे लगन लग पे किसानों के धरने अंदोलन के हक च। सिक्योरिटी ने कहा जी इतों बच के निकलो, भज गया दड़ान थे डिग पाया। तो मोदी का जिहड़ा बार बार मोदी ते अमित शाह बंगाल च जांदे सी, मैनूं लगदा कि उत्थे तां इहनां दी छुट्टी होगी। हुण साडे डेलीगेशन आसाम च भी गए हुए आ, केरला च इहनां दा हाई कख नहीं, उत्थे इक एमएलए सी इहनां दा पिछली असैम्बली च, जिदण इहनां कानूनां दे रद्द करन दा उत्थे दी सरकार ने मता लैंदा, उह जिहड़ा इको इक एमएलए सी उह इहनां मजबूर होया, हुण भी तुहाडे हक जरूर पाउणी पैगी। तो है किते भी कुछ नहीं, उन्हें अंदोलन लमकाना चाहते ने। इसलिए मैं थानू बेनती करना आया भाई, सरकार को सरकार एजेंसियों को बेहौसला करने गलत इंफॉर्मेशन देने बंदे बड़े प्रभाव हुए ने। यह अंदोलन जिन्हों लोगों ने खड़ा किया है, उन्होंने अंदोलन की लोगों की मेहनत है। उन्होंने 5 जून तो खास तौर पर पिछले साल दिन रात एक करके अंदोलन इतने लिया है, और उन्होंने पहले दिन तो असं एक गल कह रहे हैं, इस तरह का अंदोलन खड़ा हो गया जिहड़ा माड़ी जी भी गद्दारी करू उन्हूं तुहाडा सेक मारता है। तुहाडे कोल डरदे ने सारे, कोई इधर उधर कर नहीं सकता। कई आके इतने फिर भी उच्ची नीवी गल बंद घट घट कहते हैं, उन्हां दी खिचाई हुंदी आ उत्थे दे मीटिंग च वी गलत गल क्यों करके आए। तो मेरी तुहानूं इक तां इह अपील है भई इस वेले सरकार दे पल्ले कुछ नहीं सवाए इस तों भई गुमराह करके वी इत्थे तां जी नौजवान निराश हो गए। जे नौजवान निराश हो गए तां जदों यूथ डे मनाया सी इत्थे एड्डी वड्डी गिणती च क्यों आ गई सी जी? जे नौजवान निराश सी आ जिहड़ा कल भारत बंद सीगा, सारे देश विच बहुता रोल तां नौजवानां दा ही है, साडे बच्चां दा ही है। साडे बच्चे ने साडा हिस्सा ने जिंदगी का, उन्होंने लड़ाई लड़ रहे हैं, असि तो अपनी खा पी दी, खतरा तो उन्होंने भविख का ना, जिन्हें भी ना इन्हों कोई रोजगार है, जेड़ा है वह खोल लगे ने। यह किवें हो सकता है कि असी तो नौजवान साडे बच्चे दो जगह करते उन्होंने वक् करते, यह कभी नहीं हो सकता। यह सरकार को समझ लेना चाहिए, सरकार दियां एजेंसियां जिहड़ियां इस काम ते लगियां वह होश करन। एक मैं होर गल कहनी चाहुंदा, सरकार को जब कुछ नहीं हुंदा, मैं बहुत देर पहला सी इत्थे कहा सी, इत्थे जिहड़े सानू मिलण आउंदे सी उन्हां दा गड्डी दा नंबर नोट कर लैंदे सी ते एनआईए नोटिस दे दिंदे सी, उन्हां दे कोल कुछ नहीं। ते जदों असीं मीटिंग जाके पुछिया वी तुसीं इन्ने कमजोर हो गए, मंत्री ने कहा तुहाडा पट्ठा बह गया, हुण तुहाडी एनआईए वरतण लग गए तुसीं, उहदे बाद एनआईए बंद होगी। फिर दिल्ली पुलिस 160 ते 161 दे नोटिस देण लग पई। मैं एक मोटी जी गल तुहानूं समझाउणा, आपणे किसे इलाके च कोई झगड़ा हो जाए ना, इक थाने की दूजे थाने की हद ते हो जाए, उह ना उह थाने दखल दिंदा ना उह दिंदा, उह कहिंदा पहिलां जगह का फैसला करो किहड़े थाने दे हद च है, जिहदी हद च आ उही उहदे दखल दो। असीं तां बैठे हां हरियाणे च, दिल्ली पुलिस दे हद तो ही बाहर, ते कानून ने कहिंदा भी तुसी हद तो बाहर किसे नूं नोटिस नहीं दे सकदे, और नोटिस 160 दा तां ओह गिदड़ चिट्ठी है,
ਅਸੀਂ ਜਿੱਦਣ ਇੱਥੇ ਐਲਾਨ ਕੀਤਾ ਵੀ ਜੇ 160 101 ਜਾਂ 191 ਦਾ ਨੋਟਿਸ ਕਿਸੇ ਨੂੰ ਆ ਜਾਵੇ ਉਹਨੂੰ ਚੁੱਲ੍ਹੇ 'ਚ ਫੂਕ ਦਿਓ, ਜੇ ਕਿਸੇ ਨੂੰ ਕੋਈ ਕੁਛ ਕਹਿ ਦੇਵੇ ਸਾਡੇ ਕੋਲ ਆ ਜਾਓ। ਹੁਣ ਇੱਕ ਨਵਾਂ ਕੰਮ ਕੀਤਾ, ਜਿਹੜੇ ਲੋਕ ਸਾਡੀ ਹਮਾਇਤ ਕਰਦੇ ਨੇ ਉਹਨਾਂ ਨੂੰ ਇੱਥੇ ਲੰਗਰਾਂ ਵਾਲੇ ਬਾਬੇ ਨੂੰ ਨੋਟਿਸ ਦੇਣੇ ਸ਼ੁਰੂ ਕਰਤੇ ਸੀ, ਜਿਹੜੇ ਸਾਡੀ ਹਮਾਇਤ ਕਰਦੇ ਨੇ ਉਹਨਾਂ ਦੇ ਘਰ ਈਡੀ ਤੇ ਇਨਕਮ ਟੈਕਸ ਦੇ ਛਾਪੇ ਮਰਵਾਉਂਦੇ ਨੇ। ਮੈਂ ਅੱਜ ਇੱਥੇ ਸਪਸ਼ਟ ਕਰ ਰਿਹਾ ਸਰਕਾਰ ਨੂੰ, ਸਰਕਾਰ ਬੰਦੇ ਨੂੰ ਬਿਹੇਵ ਕਰੇ, ਜੇ ਇਹੀ ਹਾਲ ਰਿਹਾ ਅਸੀਂ ਪੰਜਾਬ ਚੋਂ ਸੈਂਟਰ ਸਰਕਾਰ ਦੇ ਸਾਰੇ ਦਫ਼ਤਰਾਂ ਦਾ ਬੱਸਾਂ ਵੀ ਲਿਖ ਦੇਵਾਂਗੇ, ਬੰਦ ਕਰ ਦੇਵਾਂਗੇ ਸਾਰੇ ਡੰਡੇ ਲਾ ਕੇ। ਅਸੀਂ ਇਹ ਨਹੀਂ ਹੋਣ ਦੇਵਾਂਗੇ ਕੋਈ ਕਿਸੇ ਸਾਡੇ ਨਾਲ ਸਾਡਾ ਸਹਿਯੋਗੀ ਖੜਾ ਹੈ ਉਹਨੂੰ ਛਾਪੇ ਮਾਰ ਕੇ ਹਰੈਸ ਕਰੋ, ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਰਕਾਰ ਨੂੰ ਆਪਣੀ ਕਾਨੂੰਨ ਅਨੁਸਾਰ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਇਨਕਮ ਟੈਕਸ ਡਿਪਾਰਟਮੈਂਟ ਜੇ ਬਿਨਾ ਪਹਿਲੇ ਕਿਸੇ ਨੂੰ ਤੰਗ ਕਰੇਗਾ, ਰਹਿਣ ਵਾਲੇ ਉੱਥੇ ਹੀ ਨੇ, ਕਿਸੇ ਨੂੰ ਨਾ ਉੱਥੇ ਰਹਿਣ ਦੇਵਾਂਗੇ ਨਾ ਉੱਥੇ ਸਿੱਧੀ ਤਰ੍ਹਾਂ ਜ਼ਿੰਦਗੀ ਜੋੜ ਦੇਵਾਂਗੇ, ਉਹ ਆਪਣਾ ਪਰਦਾ ਆਪ ਵਿਚਾਰੂ। ਗਲਤ ਹੁਕਮ ਦਿੱਤਾ ਹੋਇਆ ਸਰਕਾਰ ਦਾ ਉਹ ਨਾ ਮੰਨਣ, ਜੇ ਸਰਕਾਰ ਠੀਕ ਹੁਕਮ ਦੇਵੇ ਤਾਂ ਗੱਲ ਅਲੱਗ ਹੈ, ਪਰ ਜੇ ਗਲਤ ਹੁਕਮ ਦੇ ਕੇ ਸਰਕਾਰ ਪਰੇਸ਼ਾਨ ਕਰਨ ਲਈ ਇਨਕਮ ਟੈਕਸ ਦੇ ਛਾਪੇ ਮਾਰਦੀ ਹੈ, ਈਡੀ ਦੇ ਛਾਪੇ ਮਾਰਦੀ ਹੈ, ਸਾਡੇ ਉੱਤੇ ਰੀਡਿੰਗ ਦੀ ਈਡੀ ਹੋਈ ਇਨਕਮ ਟੈਕਸ, ਅਸੀਂ ਇਹਨਾਂ ਦੇ ਦਫ਼ਤਰਾਂ ਨੂੰ ਛਿੰਦੇ ਲਾ ਦੇਵਾਂਗੇ। ਤੁਹਾਨੂੰ ਸਾਰੇ ਨੂੰ ਇਹ ਅਪੀਲ ਕਰਨਾ ਆ ਵੀ ਅੱਜ ਸਾਰੀ ਦੁਨੀਆਂ ਤੁਹਾਡੇ ਨਾਲ ਖੜੀ ਹੈ, ਇਸ ਅੰਦੋਲਨ ਦੀ ਦਿੱਖ, ਇਸ ਅੰਦੋਲਨ ਦਾ ਚਿਹਰਾ ਮੋਹਰਾ, ਇਸ ਅੰਦੋਲਨ ਦਾ ਇਤਿਹਾਸ ਸਾਰੀ ਦੁਨੀਆਂ ਚ ਵੱਖਰਾ ਬਣਿਆ। ਅੱਜ ਤੱਕ ਏਡਾ ਲੰਬਾ ਅੰਦੋਲਨ ਦੁਨੀਆਂ ਚ ਕਦੇ ਨੀ ਚੱਲਿਆ, ਅੱਜ ਤੱਕ ਏਡੀ ਵੱਡੀ ਗਿਣਤੀ ਚ ਲੋਕਾਂ ਦੀ ਸ਼ਮੂਲੀਅਤ ਵਾਲਾ ਅੰਦੋਲਨ ਕਦੇ ਨੀ ਦੁਨੀਆਂ ਚ ਚੱਲਿਆ, ਅੱਜ ਤੱਕ ਦੁਨੀਆਂ ਵਿਚ ਕਿਤੇ ਵੀ ਇੰਨਾ ਸ਼ਾਂਤਮਈ ਅੰਦੋਲਨ ਨਹੀਂ ਚੱਲਿਆ। ਮੈਨੂੰ ਇਸ ਗੱਲ ਦੀ ਤਸੱਲੀ ਹੈ, ਮੈਂ ਇੱਕੋ ਦਿਨ ਤੁਹਾਨੂੰ ਬਾਰ ਬਾਰ ਕਹਿੰਦਾ ਸੀ ਬਈ ਭਰਾਵੋ ਦੇਖਿਓ ਸ਼ਾਂਤਮਈ ਰਹੋ, ਜੇ ਸ਼ਾਂਤਮਈ ਰਹੋਗੇ ਅੰਦੋਲਨ ਤੁਸੀਂ ਜਿੱਤੋਗੇ, ਜੇ ਹਿੰਸਕ ਹੋਗੇ ਤਾਂ ਅੰਦੋਲਨ ਮੋਦੀ ਜਿੱਤੇਗਾ। ਤੁਸੀਂ ਮੇਰੀ ਇਹ ਗੱਲ ਮੰਨਦੇ ਰਹੇ, ਉਹਦਾ ਨਤੀਜਾ ਬਈ ਅੱਜ ਤੱਕ ਮੋਦੀ ਤੁਹਾਡਾ ਵਿਗਾੜ ਨਹੀਂ ਕੁੱਝ ਸਕਿਆ, ਹੈਰਾਨ ਭੋ ਕਰਦਾ ਉਹਦੇ ਨਾਲ ਉਹਦੀਆਂ ਜੜਾਂ ਕੁੱਟੀਆਂ ਜਾ ਰਹੀਆਂ। ਕਈ ਬੂਟੇ ਹੁੰਦੇ ਨੇ ਜਦ ਪਾਣੀ ਨਹੀਂ ਮਿਲਦਾ ਹੌਲੀ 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 ਉਹਦਾ ਵੱਡਾ ਦਰਖਤ ਬਣਿਆ ਹੁੰਦਾ, ਹੌਲੀ ਹੌਲੀ ਸੁੱਕਦਾ ਹੈ। ਅੱਜ ਦੇਸ਼ ਦੇ ਹਰ ਸੂਬੇ ਵਿੱਚ ਵੱਡੀਆਂ ਰੈਲੀਆਂ ਹੋ ਰਹੀਆਂ, ਝਾਰਖੰਡ ਚ ਰੈਲੀਆਂ ਹੋ ਰਹੀਆਂ ਸਾਨੂੰ ਬੁਲਾ ਰਹੇ ਨੇ, ਬਿਹਾਰ ਚ ਰੈਲੀਆਂ ਹੋ ਰਹੀਆਂ ਸਾਨੂੰ ਬੁਲਾ ਰਹੇ ਨੇ, ਮੱਧ ਪ੍ਰਦੇਸ਼ ਚ ਹੋ ਰਹੀਆਂ ਸਾਨੂੰ ਬੁਲਾ ਰਹੇ ਨੇ, ਔਰ ਕੱਲ ਇਹਨੇ ਜਿਹੜੀ ਕਰਤੂਤ ਕੀਤੀ ਹੈ ਮੋਦੀ ਨੇ, ਸਾਡਾ ਸਾਥੀ ਯੁੱਧਵੀਰ ਟਕੈਤ ਉੱਥੇ ਪ੍ਰੈਸ ਕਾਨਫਰੰਸ ਕਰ ਰਿਹਾ ਸੀ, ਸਾਰੀ ਦੁਨੀਆਂ ਚੋਂ ਛਿੱਤਰ ਪ੍ਰੇਰ ਹੋ ਰਹੀ ਹੈ ਮੋਦੀ ਦੀ, ਉਹਨੂੰ ਪ੍ਰੈਸ ਕਾਨਫਰੰਸ ਕਰਦੇ ਚੱਕ ਕੇ ਲੈ ਗਏ ਪੁਲਿਸ ਵਾਲੇ। ਬੋਲਣ ਦੀ ਆਜ਼ਾਦੀ ਹੈ, ਆਪਣੀ ਗੱਲ ਕਹਿਣ ਦੀ ਆਜ਼ਾਦੀ ਹੈ, ਤੇ ਜੇ ਮੋਦੀ ਦੇ ਰਾਜ ਵਿੱਚ ਜਿਹੜਾ ਗੁਜਰਾਤ ਉਹਦਾ ਸੂਬਾ ਹੈ ਤੇ ਜੇ ਉੱਥੇ ਬੋਲਣ ਦੀ ਆਜ਼ਾਦੀ ਨਹੀਂ ਤਾਂ ਫਿਰ ਅਸੀਂ ਵੀ ਕੋਈ ਸਖ਼ਤ ਫੈਸਲਾ ਲਵਾਂਗੇ, ਅਸੀਂ ਇਹ ਬਰਦਾਸ਼ਤ ਹੋਰ ਕਰਨਾ। ਤੁਸੀਂ ਕਿਸੇ ਵੇਲੇ ਕਰ ਰਹੇ ਆ ਗੋਦਰਾ ਕਾਂਡ, ਤੁਸੀਂ ਮੁਸਲਮਾਨਾਂ ਦਾ ਕਤਲੇਆਮ ਕਰ ਰਹੇ ਆ, ਤੁਸੀਂ ਪੰਜਾਬ ਵਿੱਚ 84 ਦੇ ਬਹਾਨੇ ਜਿਹੜਾ ਕੁਝ ਦਿੱਲੀ ਚ ਸਾਰੇ ਦੇਸ਼ ਵਿੱਚ ਸਾਡਾ ਖੂਨ ਵਹਾਇਆ ਉਹ ਸਾਨੂੰ ਯਾਦ ਹੈ, ਸਾਨੂੰ ਤੁਹਾਡੇ ਢੰਗ ਤਰੀਕਿਆਂ ਦੇ ਜਾਂਚ ਆ ਗਈ, ਅਸੀਂ ਸ਼ਾਂਤਮਈ ਰਹਿ ਕੇ ਤੁਹਾਡਾ ਨੱਕ ਚ ਦਮ ਕਰਨ ਜਾਣਦੇ ਹਾਂ। ਅਸੀਂ ਨਿਕਲ ਕੇ ਦਿਖਾਵੇ ਤਾਂ ਕੋਈ ਜੇ ਕੋਈ ਮਾਈ ਦਾ ਲਾਲ ਜਿਵੇਂ ਭਾਜਪਾ ਵਾਲਾ ਨਿਕਲੇ ਕਰੇਗਾ ਵੀ MLA ਕੋਈ ਹਰਿਆਣੇ ਚ, ਹਰਿਆਣੇ ਦੇ ਮੁੱਖ ਮੰਤਰੀ ਨੂੰ 2 ਵਾਰ ਹੈਲੀਕਾਪਟਰ ਨੂੰ ਉੱਤਰ ਦਿੱਤਾ, ਉਹਦਾ ਕਿਸਾਨਾਂ ਨੇ ਭਜਾ ਦਿੱਤਾ, ਕਿਸਾਨਾਂ ਦੀ ਪੰਜਾਬ ਤੇ ਹਰਿਆਣੇ ਦੇ ਦੀ ਲੜਾਈ ਪਾਉਣ ਦੀ ਕੋਸ਼ਿਸ਼ ਕੀਤੀ, ਸ਼ਾਬਾਸ਼ ਹਰਿਆਣੇ ਦੇ ਕਿਸਾਨਾਂ ਦੇ, ਇਹਨਾਂ ਨੇ ਕਿਹਾ ਤੁਸੀਂ ਸਾਡੀ ਪੰਜਾਬੀ ਭਰਾਵਾਂ ਨਾਲ ਮਸਲਾ ਜਲਦੀ ਪਾਈ ਹੈ ਤੇ ਤੁਸੀਂ ਸਾਡੀ ਲੜਾਈ ਕਰਾਉਣਾ ਚਾਹੁੰਦੇ ਹੋ, ਉੱਥੇ ਹੀ ਘੇਰ ਲਏ ਮੰਤਰੀ ਭਜਾਏ ਉੱਥੋਂ ਕੁੱਟ ਕੇ, ਤੇ ਪੰਜਾਬ ਵਿੱਚ ਨਿਕਲਦਾ ਜਿਹੜਾ ਵੱਡਾ ਕੋਈ ਲੀਡਰ ਭਾਜਪਾ ਦਾ, ਅਸੀਂ ਤਾਂ ਇੱਥੇ ਬੈਠੇ ਹਾਂ, ਲੋਕ ਘੇਰ ਲੈਂਦੇ ਨੇ। ਇਹਦਾ ਮਤਲਬ ਇਹ ਹੈ ਵੀ ਅੱਜ ਬੱਚਾ ਬੱਚਾ ਆਪਣੀ ਜ਼ਿੰਮੇਵਾਰੀ ਸਮਝਣ ਲੱਗਿਆ, ਅੱਜ ਬੱਚਾ ਬੱਚਾ ਪੰਜਾਬ ਹਰਿਆਣੇ ਵਿੱਚ ਇਸ ਅੰਦੋਲਨ ਦੀ ਜਿਹੜੀ ਨੋਈਅਤ ਹੈ, ਇਸ ਅੰਦੋਲਨ ਦੇ ਜਿਹੜੇ ਅਸਰ ਨੇ ਉਹ ਕਬੂਲ ਕਰਦਾ ਹੈ। ਪੰਜਾਬ ਹਰਿਆਣੇ ਦੀ ਨਹੀਂ ਗੱਲ ਰਹੀ, ਰਾਜਸਥਾਨ ਚ ਵੀ ਜਾ ਵੜਿਆ, ਯੂਪੀ ਚ ਕੱਲ ਯੋਗੀ ਨੇ ਕੀ ਕੀਤਾ, ਬਹੁਤੇ ਥਾਂ ਬੰਦ ਹੋ ਗਿਆ ਜਿੱਥੇ
फड़के साडे वर्कर सारी दिहाड़ी घरां च नजरबंद करते। एक शाम सिंह चौहान है आगे उन्होंने सारे वर्करों ने सारी दिहाड़ी नजरबंद रखिया घर च। ये लोगों की कुड़त्तन खत्म कर दोगे, कुड़त्तन होर वधी है, लोगों विच विरोध होर वधिया है, गुस्सा होर वधिया है। तो अज मोदी सरकार असल विच पैरों तो उखड़ गई है, इहदे कोल दलील कोई नहीं। जदों किसी अंदोलन विच दलील ना होवे, जिहड़े अंदोलन करन वाले ने ओह हारदे, जदों दलील होवे अंदोलन करन वाले जितदे ने। असीं दलील नाल सरकार नूं हरा दित्ता है, दलील नाल सरकार भजा गई है। सरकार इसे करके दोबारा सामने नहीं आ रही, वह हाले हथकंडे वरत रही है, सरकारी हथकंडे। सरकार दीयां एजेंसियां तरह तरह के काम कर लगे। मेरी एक तुहानूं बेनती है, इत्थे एक दिन एक तंबू नूं अग लगी, सारा समान उत्थे सड़ गया। ਇੱਦਾਂ ਦੀਆਂ ਕੋਸ਼ਿਸ਼ਾਂ ਹੋਣਗੀਆਂ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਸੀ, ਉਸੇ ਤਰ੍ਹਾਂ ਅੱਜ ਫੇਰ ਬੇਨਤੀ ਕਰਦਾ, ਰਾਤ ਨੂੰ ਪਹਿਰਾ ਦਿਓ। ਹਰੇਕ ਟੈਂਕ ਦੇ ਆਲੇ ਦੁਆਲੇ ਰਾਤ ਨੂੰ ਸਾਰੀ ਰਾਤ ਪਹਿਰਾ ਚਾਹੀਦਾ। ਜਿਹਨੂੰ ਤੁਸੀਂ ਨਹੀਂ ਜਾਣਦੇ ਉਹਨੂੰ ਟੈਂਟ ਚ ਨਾ ਸਵਾਓ। ਇਹ ਵੀ ਖਿਆਲ ਰੱਖੋ ਜਿਹੜੀਆਂ ਫੋਰਸਿਸ ਤੁਹਾਨੂੰ ਗੁੰਮਰਾਹ ਕਰਨ ਆਉਂਦੀਆਂ। ਕਈ ਆ ਕੇ ਕਹਿੰਦੇ ਨੇ ਨਾ ਜੀ ਲੀਡਰ ਨੇ ਦੋ ਤਿੰਨ ਕੱਢੀਆਂ। ਮੈਂ ਕਿਹਾ ਯਾਰ ਮੈਨੂੰ ਤਾਂ ਇਹ ਲੱਗਦਾ ਵੀ ਤੇਰੀ ਮਾਂ ਨੇ ਤੈਨੂੰ ਸੰਸਕਾਰ ਨਹੀਂ ਦਿੱਤੇ, ਉਹਨੇ ਫੇਰ ਕੱਢੀਆਂ। ਮੈਂ ਕਿਹਾ ਮੈਨੂੰ ਲੱਗਦਾ ਤੇਰੀ ਮਾਂ ਬੇਸਵਾ ਹੋਣੀ ਹੈ। ਉਹਦੇ ਬਾਅਦ ਉਹ ਫੋਨ ਬੰਦ ਕਰ ਗਿਆ, ਹਿੰਮਤ ਨਹੀਂ ਪਈ ਗਾਂ ਗੱਲ ਕਰਨ ਦੀ। ਉਸ ਦਿਨ ਤੋਂ ਬਾਅਦ ਮੈਨੂੰ ਕਿਸੇ ਨੇ ਗਾਲਾਂ ਨਹੀਂ ਕੱਢੀਆਂ। ਇਹਦਾ ਮਤਲਬ ਯਾਦ ਏਜੰਸੀਆਂ ਨੇ ਇਸ ਕੰਮ ਤੇ ਲਾਈ, ਪਰ ਤੁਸੀਂ ਹੈਰਾਨ ਹੋਵੋਗੇ ਭਾਜਪਾ ਨੇ ਬਹੁਤ ਪੈਸਾ ਇਕੱਠਾ ਕੀਤਾ ਮੋਦੀ ਨੇ। ਭਾਜਪਾ ਨੇ 3700 ਮੁੰਡੇ ਤੇ ਕੁੜੀਆਂ ਆਪਣੇ IT ਸੈੱਲ ਚ ਰੱਖੇ ਹੋਏ। ਇਹਨਾਂ ਦਾ ਕੰਮ ਇਹ ਹੈ ਵੀ ਝੂਠੀ ਸੱਚੀਆਂ ਪੋਸਟਾਂ ਪਾਓ, ਲੋਕਾਂ ਨੂੰ ਗੁੰਮਰਾਹ ਕਰੋ, ਕਿਸੇ ਤਰ੍ਹਾਂ ਅੰਦੋਲਨ ਵਿਗੜ ਜਾਏ, ਕਿਸੇ ਤਰ੍ਹਾਂ ਲੋਕ ਗੁੰਮਰਾਹ ਹੋ ਜਾਣ। ਹੁਣ ਸਰਕਾਰ ਕੋਲ ਕਹਿਣ ਨੂੰ ਕੁਛ ਹੁੰਦਾ ਨੀ। ਅੱਜ ਤਾਂ ਬੱਚਾ ਹੋਰ ਕੱਢਣ ਮੇਰੇ ਆਪਣਾ ਕਰੋਨਾ ਮੈਨੂੰ। ਮੈਂ ਜਦੋਂ ਉੜੀਸਾ ਤੋਂ ਆਇਆ, ਬੰਬੇ ਤੋਂ ਮੈਂ ਜਹਾਜ਼ ਬਦਲਣਾ ਸੀ, ਮੈਂ ਜਹਾਜ਼ ਚ ਬੈਠਾ, ਮੇਰੇ ਨਾਲ ਦਾ ਇੱਕ ਬਾਹੂ ਏਅਰ ਹੋਸਟੇਸ ਨੂੰ ਬੁਲਾ ਕੇ ਕਹਿੰਦਾ ਇਹਦੇ ਮਾਸਕ ਨਹੀਂ ਲਾਇਆ ਹੋਇਆ। ਮੈਨੂੰ ਪਾਇਆ ਸੀ ਗੱਲ ਚ, ਮੈਂ ਇਹਦੇ ਖਿਲਾਫ਼ ਕਾਰਵਾਈ ਕਰੂ। ਮੈਂ ਉਹਨੂੰ ਕਿਹਾ ਬੀਬਾ ਆ ਮੈਂ ਦੇਖ ਮੂੰਹ ਤਾਂ ਢਕਿਆ ਹੋਇਆ, ਆਪਣੇ ਨੱਕ ਤੋਂ ਢਕਿਆ, ਮੇਰੇ ਜਿਹੜਾ ਤੁਸੀਂ ਮਾਸਕ ਕਹਿ ਰਹੇ ਹੋ ਮੇਰੀ ਪੱਗ ਦੇ ਉੱਤੇ ਨਹੀਂ ਠੀਕ ਹੋਗਾ। ਉਹ ਤਾਂ ਚਲੀ ਗਈ ਚੁੱਪ ਕਰਕੇ। ਜਦੋਂ ਚੰਡੀਗੜ੍ਹ ਜਹਾਜ਼ ਉਤਰਿਆ, ਮੈਂ ਸਾਰੇ ਜਹਾਜ਼ ਵਾਲੇ ਖੜੇ ਹੋ ਕੇ ਉਤਰਨ ਨੂੰ। ਮੈਂ ਉਹਨਾਂ ਨੂੰ ਕਿਹਾ ਲੋਕੋ ਉਹ ਕਿਉਂ ਤੁਸੀਂ ਬੇਵਕੂਫ ਬਣੇ ਹੋ, ਅਸੀਂ ਤਾਂ ਉੱਥੇ ਬੜੀ ਦੇਰ ਦਾ ਕੋਰੋਨਾ ਮਾਰ ਕੇ 2 ਫੁੱਟ ਧਰਤੀ ਚ ਕੱਢਦਾ ਬਾਰਡਰ ਤੇ, ਉਹ ਤਾਂ ਹੈ ਹੀ ਨਹੀਂ ਕਿਤੇ, ਸਾਨੂੰ ਤਾਂ ਕਿਸੇ ਨੂੰ ਹੁੰਦਾ ਨਹੀਂ, ਤੁਸੀਂ ਕਿਉਂ ਡਰੀ ਜਾਂਦੇ ਹੋ, ਕੋਰੋਨਾ ਕਰੋਨਾ ਕੁਛ ਨਹੀਂ। ਸਾਰੇ ਹਾਸਾ ਪੈ ਗਿਆ। ਇਹ ਜਦੋਂ ਸਰਕਾਰ ਦੀ ਪਰਫਾਰਮੈਂਸ ਦੀ ਗੱਲ ਆਉਂਦੀ ਹੈ ਵੀ ਸਰਕਾਰ ਤੋਂ ਪੁੱਛੀਏ ਤੁਸੀਂ ਕੀ ਕਰ ਰਹੇ ਹੋ। ਤੇਲ ਦੇ ਰੇਟ ਲਗਾਤਾਰ ਵਧੀ ਜਾ ਰਹੇ ਨੇ, ਲੋਕਾਂ ਚ ਵਿਰੋਧ ਹੋਣ ਲੱਗਿਆ। ਗੈਸ ਦੇ ਰੇਟ ਵਧੀ ਜਾ ਰਹੇ ਨੇ, ਲੋਕਾਂ ਚ ਵਿਰੋਧ ਹੋਣ ਲੱਗਿਆ। ਇਹਨਾਂ ਨੇ ਕੋਰੋਨਾ ਕੱਢ ਲਿਆ। ਹੁਣ ਕੋਰੋਨਾ ਜੇ ਇੱਥੇ ਹੈਗਾ ਬੰਗਾਲ ਚ ਕਿਉਂ ਨੀ ਭਾਈ, ਕੇਰਲਾ ਚ ਕਿਉਂ ਨੀ, ਆਸਾਮ ਚ ਕਿਉਂ ਨੀ, ਜਿੱਥੇ ਵੋਟਾਂ ਹੁੰਦੀਆਂ, ਜਿੱਥੇ ਤੂੰ ਰੈਲੀ ਕਰਦੇ ਹੈ, ਉੱਥੇ ਕੋਰੋਨਾ ਕਿੱਥੇ ਹੈ? ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇੱਕ ਵਧੀਆ ਤਰੀਕਾ ਲੱਭ ਲਿਆ। ਜਿਹੜੇ ਤੁਹਾਨੂੰ ਆਰਡੀਨੈਂਸ ਹੋਏ ਤੇ ਤੁਹਾਡੇ ਕਾਨੂੰਨ ਬਣੇ, ਉਹ ਵੀ ਉਦੋਂ ਬਣੇ ਨਾ ਜਦੋਂ ਤੁਸੀਂ ਘਰਾਂ ਵਿੱਚ ਤੂੜੇ ਹੋਏ ਸੀ, ਲਾਕਡਾਊਨ ਹੋਇਆ ਸੀ, ਤੁਸੀਂ ਘਰ ਵਿੱਚ ਤੂੜੇ ਸੀ, ਚੁੱਪ ਕਰਕੇ ਇਹਨਾਂ ਨੇ ਕਿਹਾ ਵੀ ਆਰਡੀਨੈਂਸ ਜਾਰੀ ਕਰਦੇ, ਲੋਕਾਂ ਨੂੰ ਕਿਹੜਾ ਪਤਾ ਲੱਗਿਆ? ਤਾਂ ਸਰਕਾਰ ਦੀਆਂ ਚਾਲਾਂ ਨੂੰ ਸਮਝਣਾ ਸਿੱਖੋ। ਅੰਦੋਲਨ ਤੁਸੀਂ ਜਿੱਤੇ ਹੋ, ਕੋਈ ਤਾਕਤ ਤੁਹਾਨੂੰ ਹਿਲਾ ਨਹੀਂ ਸਕਦੀ ਹੈ, ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਔਰ ਜਿੰਨਾ ਤੁਸੀਂ ਸਾਥ ਦਿੰਦੇ ਹੋ ਇਹਦੇ ਲਈ ਮੇਰਾ ਸਿਰ ਝੁਕਦਾ। ਮੈਂ ਸਮਝਦਾ ਆਪਾਂ ਸਾਰੇ ਬਰਾਬਰ ਦੇ, ਸਾਰੇ ਲੀਡਰ ਨੇ, ਸਾਰੇ ਬਰਾਬਰ ਦੇ ਜ਼ਿੰਮੇਵਾਰ ਹਾਂ। ਸਾਰੇ ਦੇਸ਼ ਦਾ ਕਿਸਾਨ ਪਹਿਲੀ ਵਾਰੀ ਇਕੱਠਾ ਹੋਇਆ, ਕੋਈ ਸੂਬਾ ਨਹੀਂ ਜਿੱਥੇ ਕੋਈ ਘੱਟ ਹੋਵੇ। ਹਾਂ ਇੱਕ ਦਿੱਕਤ ਜ਼ਰੂਰ ਹੈ ਵੀ ਜਿਹੜੇ 1200 ਕਿਲੋਮੀਟਰ ਤੇ ਬੈਠੇ ਨੇ ਉਹ ਉੱਥੇ ਤਾਂ ਕਰ ਰਹੇ ਨੇ ਕੰਮ, ਉਹਨਾਂ ਦੇ 1200 ਕਿਲੋਮੀਟਰ ਤੇ ਆਉਣਾ ਔਖਾ ਹੈ। ਉੜੀਸਾ ਵਾਲੇ ਆਏ ਸੀ, ਸਾਡੇ ਸਾਹਮਣੇ ਇੱਕ ਮਿਸਾਲ ਹੈ, 7 ਬੱਸਾਂ ਭਰ ਕੇ ਉੜੀਸਾ ਵਾਲੇ ਆਏ। ਆਹ ਜਿਹੜਾ UP ਵਾਲਾ ਮੁੱਖ ਮੰਤਰੀ ਹੈ, ਉਹਨਾਂ ਦੇ ਅੱਗੇ ਪਿੱਛੇ ਪੁਲਿਸ ਲਾ ਕੇ 5 ਦਿਨ ਇੱਧਰ ਉੱਧਰ ਘੁਮਾਏ ਗਏ ਨੇ, ਉਹਨਾਂ ਨੂੰ ਕਿਸੇ ਟਿਕਾਣੇ ਨਹੀਂ ਲੱਗਣ ਦਿੱਤਾ। ਜਦੋਂ ਸਾਨੂੰ ਪਤਾ ਲੱਗਿਆ ਅਸੀਂ ਇੱਥੋਂ ਧਮਕੀ ਦਿੱਤੀ, ਫਿਰ ਬੱਸਾਂ ਛੱਡੀਆਂ। ਤਾਂ ਅਸੀਂ ਏਦਾਂ ਨਹੀਂ ਚਾਹੁੰਦੇ ਵੀ ਸਾਡੇ ਭਰਾਵਾਂ ਨੂੰ ਖੱਜਲ ਖੁਆਰ ਕਰੇ।
मध्य प्रदेश वाले इतने बैठे ने, राजस्थान वाले बैठे ने, तो जेडे तमिलनाडु वाले ने या आंध्र वाले ने, आंध्र के चीफ मिनिस्टर ने एक ट्वीट किया है मोदी ने, वो कहता भाई तू बहुत टारा मारता सी उसे म्यूनसिपल और म्यूनसिपल कारपोरेशन दिया म्यूनसिपैलिटिया नहीं चुनाव होंगे, कहते तेन एक भी सीट नहीं मिली, सारे आंध्र च करोड़ों सीटा सारिया एक भी नहीं मोदी को मिली, तो कहते तेरा ऊंचा फेर तो होगा किसान अंदोलन का विरोध कर। तो बहुत सारा सारे देश में बहुत कुछ हो रहा है, लोग सारे देश में थोड़े नाल ने और इस गल तो चौकस रहेंगे, अज का जोड़ा समय वो सिर्फ तो सिर्फ इस गल का है भाई सरकार की पूरी टिल लगी हुई है किसी तरह अंदोलन बदनाम किया जाए, अंदोलन की लीडरशिप को कमजोर किया जाए, अंदोलन च भुलेखे खड़े किए जा, अंदोलन आने बहाने कमजोर करके इतों उखाड़िया जाए, ये तो तुम चौकस रहना। तो एजेंसियों के बंदे बड़ा कुछ कहेंगे, साड़ी यह स्टेज खुली जी स्टेज है, तो जिदा जी करता बोल जाता है, भावे कह इंटरनेशनल स्टेज है, पर इंटरनेशनल स्टेज वाली कोई गल अभी रखी नहीं, अभी किसी को रोकते नहीं, अपने विचार हर कोई आके रख जाता है, पर वो आके कोई साढ़े खिलाफ भी बोल जाता, सू गाला भी कट जाता, अभी कहते ठीक है अंदोलन है, अंदोलन च हार तो पेंदे नहीं होंगे। हाँ अपनी पड़चोल करो भी जोड़ा कुछ कहना अगला कि सच है कि झूठा, पड़चोल करना साड़ा फर्ज बनता है, असं अपनी पड़चोल करते चंकी गल है, सानू साड़ियां गलतियां दसन, असं उन्होंने अपने आप च सुधार करांगे, पर एक गल समझ लेनी चाहिए है, ये बत्ती जथेबंदियां पंजाब दियां हरियाणे दियां जथेबंदियां 500 के करीब सारे देश दियां जथेबंदियां चोण इलैक्शन लड़ रही है, सॉरी जिहड़ा हैगा अंदोलन लड़ रही है, 500 जथेबंदियों का अंदोलन है, इहनूं कोई कल्ला तो कल्ला आके टिब्बी ला के ली तो नहीं ला सकता, यह मैं स्पष्ट कह दिया। मेरी सेहत की प्रॉब्लम रही है, मैं हूं भी हॉस्पिटल तो आया, मैं कई बार सेहत करके मिस कर जाना, मैं तो असलियत यह है कि मैं 4 महीने तो मैं भी घर नहीं गया, बच्चे आके बड़ा रौला पाते हैं, मेरा पोता आके इतने बह जाता है, जो मैं कितने कॉन्फ्रेंस से जाना पंजाब चो घेरता है जी सबदा करता हूं, पर मैं एक तहैया किया हो घर उधर बढ़ने जितने अंदोलन जितने सेहत जो मर्जी करे मैं कोई परवाह नहीं, मैं परवाह तुहाडे कॉज की है, मैं परवाह तुहाडी है, मैं परवाह समुची किसानी की है, जिंदगी के 51 साल एक जगह खड़के लाए ने, कोई कुछ कही जे मैं अपने मिशन तो कोई मोड़ नहीं सकता, कितने घुमा नहीं सकता, और तुहाडे लई जीना तुहाडे लई मरांगा, यह वादा करना तुहाडे नाल, चिकड़ सुटन वाले वाहेगुरू उन्होंने समत बख्शे, वो अपना काम करते रहे, वाहेगुरू समत बख्शे भी मैं थोड़ी सेवा करता रहा, मैं तो सेवा मंगना दो वेले सवेरे जदों पंजा बाणियों का पाठ करी तो बाद अरदास मेरी इको मंग होंगी अकाल पुरख के मोर्चे सफल करी वाहेगुरू और सानू समत बख्शी सेवा बख्शी ताकि असं अपने भाईचारे बचा सकीए, कोई एक बड़ा माड़ा जे ये मोर्चा ना जितया तो साडे बच्चों का भविख बहुत माड़ा है, किसानी का भविख बहुत माड़ा है, जिवें मैं तुहानू कहा सी जिहड़े पछमी देश ने अज कैपिटलिस्ट इकोनमी के सताए हुए तुहाडे वल्लों आ रहे हैं, सारी दुनिया इस अंदोलन वल देख रही है, तुसीं जितोगे मैं उम्मीद करदा तुसीं इत्थों ते खुशी खुशी जित के घर नूं जाओगे। वाहिगुरू जी का खालसा वाहिगुरू जी की फतह। बहुत बहुत धन्यवाद।